ਸਤਿ ਸ਼੍ਰੀ ਅਕਾਲ ਜੀ। ਵੈਲਕਮ ਟੂ ਦ ਚੈਨਲ ਦਾ ਕਲੇਵਨ ਫੂਡ ਟਰੱਕ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਦ ਵੈਦਰ ਇਜ਼ ਅ ਕ੍ਰੇਜ਼ੀ। ਘੱਟੋ ਘੱਟ 25 ਤੋਂ 35 ਸੈਂਟੀਮੀਟਰ ਦੀ ਐਕਸੈਪਟ ਕਰਦੇ ਨੇ ਸਨੋ, ਜਿਹਦਾ ਜੋ ਵੈਦਰ ਨੈਟਵਰਕ ਚੈਨਲ ਕਹਿੰਦਾ। ਸੋ ਤੁਹਾਡੇ ਸਾਹਮਣੇ ਸਵੇਰ ਦੇ ਲੱਗੇ ਹੋਏ ਆ। ਫੈਮਿਲੀ ਡੇ, ਛੁੱਟੀ, ਕੋਈ ਪ੍ਰੋਬਲਮ ਨਹੀਂ, ਨੋ ਪ੍ਰੋਬਲਮ। ਛੋਲੇ ਬਣੇ ਹੋਏ ਨੇ, ਭਟੂਰੇ ਬਣਾ ਰਹੇ ਹਾਂ ਛੇਤੀ ਆਪਾਂ। ਸੋ ਆਹ ਜੋ ਮਾਹੌਲ ਤੁਸੀਂ ਦੇਖ ਰਹੇ ਹੋ, ਆਹ ਤੁਹਾਡੇ ਸਾਹਮਣੇ ਹੈ। ਕੈਮਰਾ ਮੈਂ ਥੋੜ੍ਹਾ ਅੰਦਰ ਰੱਖਿਆ ਸੀ ਤਾਂ ਕਰਕੇ ਤੁਸੀਂ ਦੇਖ ਸਕੋ। ਅਤੇ 10 ਮਿੰਟਾਂ ਬਾਅਦ ਤੁਹਾਨੂੰ ਵਾਕ ਕੇ ਆਉਣਾ ਪੈਂਦਾ ਬਾਹਰ। ਅਤੇ ਸਨੋ ਕਿੰਨੀ ਚੱਲ ਰਹੀ ਹੈ, ਕਿੰਨੀ ਤੇਜ਼ ਪੈ ਰਹੀ ਹੈ ਇਹਦਾ। ਸੋ ਵੀਡੀਓ ਕੰਟੀਨਿਊ ਚੱਲੂਗੀ, ਮੈਂ ਇਹਨੂੰ ਆਫ ਨਹੀਂ ਕਰਨਾ। ਤੁਸੀਂ ਹੁਣ ਦੇਖਦੇ ਰਹੋ ਅਤੇ ਇੰਜੋਏ ਕਰੋ। ਮੈਂ ਥੋੜ੍ਹਾ ਕੈਮਰਾ ਬਾਹਰ ਲੈ ਕੇ ਆਉਣਾ। ਅਤੇ ਸਾਰਿਆਂ ਨੂੰ ਬੇਨਤੀ ਹੈ, ਵੀਡੀਓ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਅਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਿਆ ਕਰੋ। ਅਤੇ ਸਾਨੂੰ ਟਿਕਟੋਕ 'ਤੇ ਵੀ ਤੁਸੀਂ ਫੋਲੋ ਕਰੋ ਅਤੇ ਉੱਥੇ ਵੀ ਸਾਡੀ ਸਪੋਰਟ ਕਰੋ। ਐਕਸ 'ਤੇ ਜਿੱਦਾਂ ਜਿਹੜਾ ਟਵਿੱਟਰ ਆ ਉੱਥੇ ਵੀ, ਇੰਸਟਾਗ੍ਰਾਮ 'ਤੇ ਵੀ ਸਾਡੀਆਂ ਹਮੇਸ਼ਾ ਅਪ ਟੂ ਡੇਟਸ ਆਉਂਦੀਆਂ ਰਹਿੰਦੀਆਂ ਨੇ ਉੱਥੇ। ਜੋ ਵੀ ਸਾਡਾ ਸਪੈਸ਼ਲ ਬਣਦਾ, ਪਿਕਚਰਾਂ, ਰੈਸਪੀਜ਼ ਵਗੈਰਾ, ਤੁਸੀਂ ਸਾਨੂੰ YouTube 'ਤੇ ਵੀ ਫੋਲੋ ਕਰ ਸਕਦੇ ਹੋ। ਸੋ ਅਗਲਾ ਸਟੈਪ, ਫੋਲੋ ਮੀ ਐਂਡ ਇੰਜੋਏ ਦ ਸਨੋ। ਲੈਟਸ ਗੋ। ਨਾਲ ਤੁਹਾਨੂੰ ਵੀ ਮੈਂ ਇੰਜੋਏ ਕਰਾਉਣਾ। ਥੋੜ੍ਹਾ ਬਾਹਰ ਕੈਮਰਾ ਕੱਢਦਾ, ਪਰ ਸਨੋ ਪੈਂਦੀ ਹੈ, ਪਰ ਜਿੱਦਾਂ ਦੀ ਵੀਡੀਓ ਬਣ ਗਈ ਤਾਂ ਨੋ ਪ੍ਰੋਬਲਮ। ਕੈਨੇਡਾ 'ਚ ਰਹਿਣਾ ਤਾਂ ਸਨੋ ਨਾਲ ਯਾਰੀ ਲਾਉਣੀ ਪੈਣੀ ਹੈ। ਠੀਕ ਹੈ ਜੀ, ਕੋਈ ਇਹਦੇ ਵਿੱਚ ਕੰਪਰੋਮਾਈਜ਼ ਨਹੀਂ। ਤੁਹਾਡੇ ਸਾਹਮਣੇ ਹੀ ਹੈਗਾ, ਆਹ ਸਾਰਾ ਚੱਲਦਾ ਸੀ। ਬਹੁਤ ਹੀ ਫਨ ਆ, ਗੱਲ ਨਹੀਂ ਹੋਣੀ ਅੱਜ ਥੋੜ੍ਹੀ ਜਿਹੀ ਜ਼ਿਆਦਾ। ਅਤੇ ਇੰਜੋਏ ਕਰੋ ਬਸ। ਇਹ ਟੂਲ ਹੈ ਸਨੋ ਸਾਫ਼ ਕਰਨ ਦਾ, ਦੱਬੀ ਚਲੋ ਬਸ ਇਹਦਾ। ਦੇਖੀ ਚਲੋ ਵੀਡੀਓ। ਮੈਂ ਤੁਹਾਨੂੰ ਬਾਅਦ 'ਚ ਦੂਜਾ ਵੀ ਸੀਨ ਦਿਖਾਉਣਾ। ਪਹਿਲਾਂ ਆਪਾਂ ਆਪਣੇ ਡਰਾਈਵਰ ਕਰਦੀ ਸਾਫ਼ ਦਾ। ਦੇਖਿਆ ਨਹੀਂ ਯਾਰ, ਇਹ ਅਸਲੀ ਕੈਨੇਡਾ ਯਾਰ। ਬਹੁਤ ਆ, ਲੱਕ ਟੁੱਟਿਆ ਪਿਆ, ਬਹੁਤ ਜ਼ਿਆਦਾ ਪਈ ਸਨੋ। 35 ਸੈਂਟੀਮੀਟਰ ਕਹਿ ਦੇਣਾ ਸੌਖਾ, ਬਹੁਤ ਜ਼ਿਆਦਾ ਇਹਦਾ ਕੋਈ ਘੱਟ ਨਹੀਂ। ਕੋਈ ਐਡੀਟਿੰਗ ਕਰਨੀ ਵੀਡੀਓ ਦੇ ਵਿੱਚ
ਵੀਡੀਓ ਕੰਟੀਨਿਊ ਚੱਲਦੀ 20 ਕੁ ਮਿੰਟ ਦੀ ਬਣੂਗੀ ਇਹਦਾ ਇੰਜੋਏ ਕਰੋ। ਇਹ ਨੇ ਕੈਨੇਡਾ ਦੇ ਨਜ਼ਾਰੇ। ਇਸ ਸਾਲ ਸਨੋ ਨੇ ਰਿਕਾਰਡ ਤੋੜਦਾ। 35 ਸੈਂਟੀਮੀਟਰ ਵਿਦਨ 1 ਵੀਕ ਦੇ ਵਿੱਚ ਪੈਣੀ ਬਹੁਤ ਵੱਡੀ ਗੱਲ ਹੈ। ਸੋ ਤੁਹਾਡੇ ਸਾਹਮਣੇ ਸਿਲਸਿਲਾ ਚੱਲ ਰਿਹਾ ਹੈ। ਮੇਰੀ ਕੁੜੀ ਵੀ ਲੱਗੀ ਹੈ ਇੱਧਰ ਮੇਰੀ ਹੈਲਪ ਕਰਨ ਤੇ ਅਸੀਂ ਯਾਰ ਸਾਹ ਚੜਿਆ ਪਿਆ, ਗੱਲ ਨਹੀਂ ਹੁੰਦੀ। ਪਹਿਲਾਂ ਤੁਸੀਂ ਇੰਜੋਏ ਕਰੋ, ਫਿਰ ਬਾਅਦ ਚ ਕਰਦੇ ਹਾਂ ਆਪਾਂ ਗੱਲ। ਮੈਂ ਤੁਹਾਨੂੰ ਸਾਰਾ ਦਿਖਾਉਣਾ ਫਿਰ। ਸੋ ਇਹ ਸੀ ਸਾਡੀ ਅੱਜ ਦੀ ਛੋਟੀ ਜਿਹੀ ਵੀਡੀਓ। ਤੁਹਾਨੂੰ ਮੈਂ ਅੱਜ ਕੈਨੇਡਾ ਦਾ ਨਜ਼ਾਰਾ ਜੋ ਕਿ ਸਨੋ ਸਟਾਰਮ, ਤੁਸੀਂ ਦੇਖੋ ਮੇਰੀ ਟੋਪੀ ਦੇ ਬਹੁਤ ਬੁਰਾ ਯਾਰ ਬਹੁਤ ਬੁਰਾ ਹਾਲ ਹੈ। ਸੋ ਇਹ ਹੈ ਜੀ ਕੈਨੇਡਾ ਦਾ ਅਸਲੀ ਵਿੰਟਰ। ਸਮਰ ਦੇ ਵਿੱਚ ਬਹੁਤ ਵਧੀਆ, ਨੋ ਪ੍ਰੋਬਲਮ। ਹਾਲਾਂਕਿ ਮੈਨੂੰ ਕੋਈ ਕੰਪਲੇਨ ਨਹੀਂ ਹੈਗੀ, ਸਨੋ ਪੈਂਦੀ ਹੈ, ਨੋ ਪ੍ਰੋਬਲਮ। ਇਹ ਸਨੋ ਜਿਹੜੇ ਇੱਥੇ ਦੇ ਜਿਹਨੂੰ ਕਦੇ ਕਿਸਾਨ ਨੇ ਉਹਨਾਂ ਦੀ ਕਣਕ ਬੀਜੀ ਹੈ, ਕਣਕਾਂ ਨੇ ਜਾ ਕੇ ਅਪ੍ਰੈਲ ਮਈ ਦੇ ਵਿੱਚ ਅਪ੍ਰੈਲ ਮਈ ਜੂਨ ਦੇ ਵਿੱਚ ਜਾ ਕੇ ਨਿਕਲਣਾ। ਇਹ ਜਿਹੜੀ ਸਨੋ ਆ ਇਹਨੇ ਉਸ ਮਿੱਟੀ ਨੂੰ ਬਹੁਤ ਹੈਲਪ ਕਰਨੀ ਹੈ, ਕਿਉਂਕਿ ਮਿੱਟੀ ਜਾਊਗੀ ਤੇ ਸੀਡ ਹੈ ਜਿਹੜਾ ਆਪਾਂ ਕਣਕ ਆ ਉਹ ਸੌਫਟ ਹੋਊਗਾ ਤੇ ਉਹਨੂੰ ਨਿਕਲੂਗਾ ਅੱਗੇ, ਜਿਹਨੂੰ ਗ੍ਰੇਨਸ ਵਗੈਰਾ ਪਤਾ ਨਹੀਂ ਕੀ ਕਹਿਣਾ ਇਹਦਾ, ਬਰਾਊਨ ਐਂਡ ਵਾਈਟ। ਸੋ ਇਹ ਹੈ ਜਿੱਦਾਂ ਕਹਿੰਦੇ ਸਨੋ ਬਹੁਤ ਜ਼ਰੂਰੀ ਹੈ ਇਸ ਕਰਕੇ। ਸੋ ਇੰਜੋਏ ਕਰੋ ਸਨੋ ਨੂੰ ਵੀ, ਕੋਈ ਕੰਪਲੇਨ ਨਹੀਂ ਹੈਗੀ, ਵਧੀਆ ਫਨ ਹੈ, ਛੁੱਟੀ ਹੈਗੀ, ਸਾਰੇ ਚੱਕਦੇ ਆ ਫੱਟੇ। ਛੋਲੇ ਬਣੇ ਹੋਏ ਨੇ, ਭਟੂਰੇ ਆਪਾਂ ਫਰਾਈ ਕਰਨੇ ਨੇ। ਜਿੱਦਾਂ ਇੱਦਾਂ ਦੇ ਮੌਸਮ 'ਚ ਇੱਦਾਂ ਦੀਆਂ ਚੀਜ਼ਾਂ ਖਾਣ ਦਾ ਨਜ਼ਾਰਾ ਬਹੁਤ ਹੈ ਇਹਦਾ। ਸੋ ਮੇਰੇ ਪੇੜੇ ਬਣਾ ਕੇ ਰੱਖੇ ਨੇ ਭਟੂਰੇ, ਛੋਲੇ ਮੈਂ ਆਲਰੇਡੀ ਰੈਡੀ ਕਰਕੇ ਰੱਖਤੇ। ਸੋ ਬਸ ਆਪਾਂ ਹੁਣ ਕੁਛ ਹੀ ਮਿੰਟਾਂ ਦੇ ਬਾਅਦ ਭਟੂਰਿਆਂ ਨੂੰ ਫਰਾਈ ਕਰਾਂਗੇ ਇੱਦਾਂ, ਤੇ ਫਿਰ ਆਪਣਾ ਇਸ ਸਨੋ ਦੇ ਵਿੱਚ ਭਟੂਰਿਆਂ ਨੂੰ ਇੰਜੋਏ ਕਰਾਂਗੇ। ਸੋ ਇਹ ਸੀ ਸਾਡੀ ਅੱਜ ਦੀ ਛੋਟੀ ਜਿਹੀ ਵੀਡੀਓ। ਮੈਂ ਕਿਹਾ 15 ਮਿੰਟ ਦੀ ਹੋ ਗਈ ਹੋਣੀ ਹੈ। ਤੇ ਵੀਡੀਓ ਨੂੰ ਲਾਈਕ ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਔਰ ਸਾਡੇ ਜਿਹੜਾ ਸਾਡਾ ਫੂਡ ਟਰੱਕ ਹੈ ਦਾ ਕਲੇ ਓਵਨ ਫੂਡ ਟਰੱਕ ਇੱਕੋ ਹੀ ਹੈ, ਜਿੰਦਾਬਾਦ ਹੈ। ਕੁਆਲਿਟੀ ਵਾਈਜ਼ ਸਾਡੀ ਬੋਲੀ, ਦ ਕਲੀਨਿੰਗ, ਐਵਰੀਥਿੰਗ ਪਰਫੈਕਟ, ਅਸੀਂ ਪੂਰੀ ਸੈਟਿਸਫੈਕਸ਼ਨ ਦਿੰਦੇ ਹਾਂ। ਮੈਂ ਤੁਹਾਡੇ ਨਾਲ ਇੱਕ ਹੋਰ ਵੀ ਸ਼ੇਅਰ ਕਰੂੰਗਾ ਲੇਟਰ ਔਨ। ਕੁਛ ਇੰਡੀਅਨ ਨੇ ਪਿਛਲੇ ਕੇਟਰਿੰਗ ਕੀਤੀ ਸੀ, ਸਾਡੇ $1500 ਮਾਰ ਲਿਆ, ਪਰ ਕੋਈ ਨਹੀਂ, ਉਹਦਾ 1500 ਲੱਖ ਡਾਲਰ ਬਣ ਕੇ ਉਹਦੇ ਬੱਚਿਆਂ 'ਚੋਂ ਨਿਕਲੂਗਾ ਜ਼ਰੂਰ, ਜਿੱਦਾਂ, ਕਿਉਂਕਿ ਸਾਡੀ -20 ਦੇ ਵਿੱਚ ਰੋਟੀ ਬਣਾਉਣੀ ਕੋਈ ਖਾਲਾ ਦਾ ਬੜਾ ਨਹੀਂ।
ਸੋ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਉਹਨੂੰ ਇਹ ਸੱਟ ਜ਼ਰੂਰ ਲੱਗੇ ਇਹਦਾ, ਮੈਂ ਬਸ ਇਹੀ ਕਹੂੰਗਾ। ਆਖਰੀ ਟਾਈਮ ਗੱਲਬਾਤ ਦੇ ਵਿੱਚ। ਸੋ ਓਕੇ ਜੀ, ਟੇਕ ਕੇਅਰ। ਜਿਹੜੇ ਵੀ ਸਾਡੇ ਕੈਨੇਡਾ ਨਾਰਥ ਅਮਰੀਕਾ ਵਿੱਚ ਰਹਿੰਦੇ ਨੇ, ਇਸ ਨੂੰ ਇੰਜੋਏ ਕਰੋ, ਚੱਕ ਦੋ ਫੱਟੇ, ਕੋਈ ਗੱਲ ਨਹੀਂ। ਜਿਹੜੀ ਵੀਡੀਓ ਬਣਾਈ ਆ ਉਹ ਸੀਗਾ ਆਪਣਾ ਡਰਾਈਵੇ ਸਾਫ਼ ਕੀਤਾ। ਆ ਸਾਰਾ ਆਪਣੀ ਇੱਧਰ ਵੈਨ ਖੜੀ ਹੈ, ਆਪਣਾ ਘਰ ਹੈ। ਆਹ ਦੇਖੋ ਤੁਸੀਂ, ਢੇਰ ਦੇਖੋ ਕਿੱਡਾ ਲੱਗਿਆ ਪਿਆ। ਆਹ ਆਪਣੀ ਸਾਰੀ ਸਟਰੀਟ ਦਾ ਨਜ਼ਾਰਾ ਹੈ। ਆਹ ਤੁਹਾਨੂੰ ਆਵਾਜ਼ ਆਉਂਦੀ, ਉਹ ਸੁਣਨ ਵਾਲੀਆਂ ਮਸ਼ੀਨਾਂ ਲੱਗੀਆਂ ਹੋਈਆਂ ਨੇ। ਜਿਹੜੇ ਬੰਦੇ ਨਹੀਂ ਹਟਾ ਸਕਦੇ ਉਹਨਾਂ ਨੂੰ ਫਿਰ ਮਸ਼ੀਨ ਦਾ ਸਹਾਰਾ ਲੈਣਾ ਪੈਂਦਾ, ਪਰ ਸਾਨੂੰ ਅਜੇ ਤੱਕ ਮਸ਼ੀਨ ਦਾ ਸਹਾਰਾ ਦੀ ਜ਼ਰੂਰਤ ਨਹੀਂ ਹੈਗੀ। ਇਹ ਤਾਂ ਦੇਖੋ ਤਕਰੀਬਨ 27-28, ਕਿਉਂਕਿ ਪਿਛਲੇ ਹਫਤੇ ਵੀ ਆਲਰੇਡੀ ਪੈ ਚੁੱਕੀ ਆ, ਮੰਡੇ ਟਿਊਜ਼ਡੇ, ਅਤੇ ਆ ਵੀ ਜਿੱਦਾਂ ਹੁਣ ਵੀਕ ਆ ਗਿਆ 25 ਤੋਂ 35 ਸੈਂਟੀਮੀਟਰ ਆ ਇਹਦਾ ਸਾਰੇ ਇਹਦਾ। ਇੱਥੇ ਇੱਕ ਦੂਜੇ ਦੀ ਹੈਲਪ ਕਰਦੇ ਨੇ, ਪਰ ਹੈਲਪ ਉਹਦੀ ਕਰਦੇ ਨੇ ਜਿਹੜਾ ਬੰਦਾ ਚੰਗਾ ਹੈ, ਠੀਕ ਹੈ ਜੀ। ਕੁਛ ਲੋਕ ਇੱਦਾਂ ਦੇ ਨੇ ਜਿਹੜੇ ਤੁਹਾਡੇ ਨਾਲ ਕਦੇ ਗੱਲ ਨਹੀਂ ਕਰਦੇ ਜਿੱਦਾਂ, ਹੈ ਨਾ। ਸੋ ਫਿਰ ਮੈਨੂੰ ਚੰਗਾ ਲੱਗਦਾ ਕਿ ਮੈਂ ਸਾਰਿਆਂ ਦੀ ਹੈਲਪ ਕਰਾਂ, ਪਰ ਕੁਛ ਲੋਕ ਇੱਦਾਂ ਦੇ ਨੇ ਕਿ ਜਿਹੜੇ ਤੁਹਾਡੇ ਨਾਲ ਕਦੇ ਕਮਿਊਨੀਕੇਸ਼ਨ ਨਹੀਂ ਕਰਦੇ, ਕੋਈ ਗੱਲਬਾਤ ਨਹੀਂ ਕਰਦੇ। ਕਦੋਂ ਵੀ ਚੰਗੇ, ਜਿਹੜਾ ਬੰਦਾ ਚੰਗੇ ਟਾਈਮ 'ਚ ਨਹੀਂ ਤੁਹਾਡਾ ਹੋ ਸਕਦਾ, ਤਾਂ ਫਿਰ ਸੌਰੀ ਮਾੜੇ ਟਾਈਮ 'ਚ ਨਹੀਂ ਹੋ ਸਕਦਾ, ਫਿਰ ਚੰਗੇ ਟਾਈਮ 'ਚ ਵੀ ਉਹ ਬੰਦਾ ਨਹੀਂ ਹੋ ਸਕਦਾ ਇਹਦਾ, ਠੀਕ ਹੈ ਜੀ। ਆਹ ਦੇਖੋ ਸਨੋ ਟਰੀ ਨੇ, ਅਤੇ ਆਹ ਜੀ ਅੱਜ ਦਾ ਨਜ਼ਾਰਾ। ਸਾਡੀ YouTube ਦਾ ਬਣਾਉਣ ਦਾ ਮਤਲਬ ਕਿ ਤੁਹਾਨੂੰ ਦਿਖਾਉਣੇ ਵਾਲਾ ਇਹੀ ਹੈ ਵੀ ਕੈਨੇਡਾ ਦੇ ਰੰਗ ਢੰਗ ਕਿੱਦਾਂ ਦੇ ਨੇ।